ਇਹਨਾਂ ਦੀ ਹੁਣ ਕਟਿੰਗ ਸ਼ਟਿੰਗ ਕਰਾ ਰਹੇ ਹਾਂ। इधर करो कक्कू, इधर करो, इधर इधर आ गया वापस। इंद काम में को सारा पाउडर ना मिल जाएगा, ख़राब कर देते हैं इनकी अपनी शक्ल में। हाँ कि नहाती है ना, धो के फ्रेश हुई है कि मैं ना लगे बेगम जी ने कपड़े इस्त्री कर रहे। अब और दुकान बैठे हैं, बस मैं हिरन चल के देखना की सूट आ रहे ना, बहुत महंगा है माई, की करो चिट्टा कर दे तुम। खैर जी ना दो लेने फ्रेश हो लेने, नहीं मई नहीं लविंदा बहुत महंगा ही है, तेन की पता इतने इन्ने डोल देना है उन्हें तो बुरा है ना, अभी इन्ना गाय होती है। हाँ ठीक है तो पीक सान वाह हीरा दे भी कटाया मोहम्मद ईसा दे भी इंशाल्लाह बात करेंगे। बिस्मिल्लाहिर्रहमानिर्रहीम, अस्सलामुअलैकुम, की हाल चाल ने मेरे तमाम भैन भाइयों, उम्मीद करना सर ठीक हो गए जितने भी हो, खुश रहो, आबाद रहो, हमेशा वसते रहो। अलहमदिल्ला शुक्र अलहमदिल्ला बिल्कुल ठीक है। वेलकम जी एक नए मिला के तमाम भैन भाइयों खुश आमदीद करने। हाँ जी तुम कटिंग वगैरह कराई है दोनों बच्चों की भी खुद भी तो नाते धोते आएंगे बच्चे भी जी ना दो फ्रैश हो गए जी खारी दुकान बैठे अमरूद सारी फैमिली बैठी हुई उत्तर अमरूद छोटा भाई लैके आया खा रहे हैं अमरूद तो इंशाल्लाह इंशाल्लाह मुलाकात भी कराते हैं। बेगम बना रही है जी दोपहर की रोटी पानी, इन्ना सारा चिकन है कुकर ना मेरा फेवरेट भी हैगा, इन्ना सारा ना समझो कि किनिया दो तीन चार पांच बोटियां भी छोटिया छोटिया 20 रुपए की बोटी के हिसाब ने बिल्कुल छोटिया छोटिया ने, फिर सानू 100 रुपए का मिले गोश्त अद पाई बनता है इन्ना सारा, लेकिन यह जायका काफ़ी आ जाता है गया, फिर जो ना रज के रोटी खा ली है शौक न खाता है गया, ए तो जो मसाला जो बन रहा है गा। अच्छा तंदूर भी जो नाल नाल बाल दी है, अच्छा की खत्म ही हो गया हाँ जी, जो मैं कल नहीं पर परसों लेके आया, तीन चार दिन हो गए, मैं अगे छोटी छोटी पैकेट दुकान चार मिली है, मैं किलो कट्ठा लेके आया आ गया उधर फिर बड़ी कोशिश की सुती नहीं आ गई, इंशाल्लाह काम आ गया छोटे मोटे भी करने आ गया। बिस्मिल्लाहिर्रहमानिर्रहीम, अस्सलामु अलैकुम, की हाल चाल है तमाम मेरे भैन भाइयों दे, उम्मीद करनी है कि सारे ठीक होंगे, जिते भी रहो खुश रहो आबाद रहो हमेशा हंसते मुस्कुराते रहो। अलहमदिल्ला मैं भी बिल्कुल ठीक हैगी हाँ, तो जिस तरह तुम्हें पता है कि अज असं बना रहे आलू गोश्त, तो मैं मसाले अच्छी तरह बुनी ला ली, मैं नमक मिर्चा भी पा लिया सगिया, तो गोश्त में मैं धो लिया अच्छी तरह, तो आलू और नमक लगा के रख दिता है, तो आलू और उसने दो मिनट धोपते ताकि अच्छी तरह ना इन चू पानी निकल जाए, जो मीठा पानी होता फिर आलू मजीद अच्छे बनते है, तो हूँ इन पा दें मैं गोश्त, अम्मी और अम्मी और आटा भी गुन दें, तो अम्मी और कहते मैं आटा गुन के तो नाल तंदूरी बाल देवगी, तो मैं बिच पा दिनी हूँ गोश्त, इन अच्छी तरह एक बार बुनी लगा के 5-10 मिनट तकर ताकि जी हमक है वह मर जाए, थोड़ा जिन्ना इन दही भी पावे, हल्दी का टेस्ट अच्छा है, तो उस तो बाद जड़ा है इस तो बाद आलू पा देवे धो के अच्छी तरह, आलू पा के तो फिर थोड़ा जिन्ना हल्का जो शोरबा ला लवेंगे,
ਸੁਹੀਰਾ ਜਿਹੜੀ ਹੈਗੀ ਉਹ ਮੰਮੀ ਦੇ ਕੋਲ ਬੈਠੀ ਹੋਈ ਹੈ ਰੋਟੀਆਂ ਪਕਾ। ਹਾਂਜੀ ਜੀ ਮੈਂ ਬਣਾ ਰਹੀ ਸੀ ਸਾਲਨ ਤੇ ਮੁਹੰਮਦ ਜੀ ਸਾਨੂੰ ਸਲਾਇਆ ਹੋਇਆ ਸੀ ਕਿਉਂਕਿ ਹੀਰਾ ਜਿਹੜੀ ਨਹੀਂ ਸੁੱਤੀ ਸੀਗੀ ਤੇ ਮੁਹੰਮਦ ਜੀ ਸਾਨੂੰ ਸਲਾਹ ਦਿੱਤਾ ਸੀਗਾ ਤੇ ਉਹ ਉੱਠ ਕੇ ਹੁਣ ਆ ਗਿਆ ਹੈਗਾ ਮੇਰੇ ਕੋਲ ਕਿਉਂਕਿ ਅੰਮੀ ਹੋਰੀ ਗੁੰਨ ਰਹੇ ਨੇ ਆਟਾ ਤੇ ਘਰ ਤੇ ਬਸ ਸਿਰਫ ਆਈ ਹੋਈ ਹੈ ਕਿਉਂਕਿ ਛੋਟੀ ਸਿਸਟਰ ਨਹੀਂ ਆਈ ਕਿਉਂਕਿ ਉਹਨੂੰ ਭਾਈ ਬਿਲਾਲ ਲੈਣ ਗਏ ਹੋਏ ਆ ਇਸ ਵਜ੍ਹਾ ਤੋਂ ਉਹ ਅਗਰ ਹੁੰਦੀ ਤਾਂ ਉਹਨੂੰ ਪਕੜਾ ਦੇਣਾ ਸੀਗਾ ਲੇਕਿਨ ਉਹਨੂੰ ਮੈਂ ਉਠਾਇਆ ਹੋਇਆ ਹੈਗਾ ਕਿ ਅੰਮੀ ਗੁੰਨ ਲੈਂਦੀ ਆਟਾ ਆਟਾ ਗੁੰਨ ਕੇ ਤੇ ਫਿਰ ਲੈ ਲੈਗੀ ਤੇ ਹੀਰਾ ਜਿਹੜੇ ਆਪਣੇ ਭਾਈ ਨੂੰ ਖਿਲਾ ਰਹੀ ਹੈਗੀ ਹੈ ਤੇ ਅੱਜ ਇਹਨੇ ਦੋਨਾਂ ਦੀ ਵਾਲਾਂ ਦੀ ਕਟਿੰਗ ਕਰਵਾਈ ਸੀਗੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਮੌਸਮ ਤੇ ਫਿਰ ਕੁਝ ਠੀਕ ਹੈਗਾ ਲੇਕਿਨ ਗਰਮੀ ਹੈਗੀ ਹੈ ਇਸ ਵਜ੍ਹਾ ਤੋਂ ਬੰਨਾਂ ਬੱਚਿਆਂ ਦੇ ਨਾ ਅੱਖਾਂ ਦੇ ਵਿੱਚ ਵਾਲ ਜਾਂਦੇ ਸੀਗੇ ਮੈਂ ਕਿ ਅੱਖਾਂ ਖਰਾਬ ਨਾ ਹੋ ਜਾਵਨ ਮੁਹੰਮਦ ਇਸਾ ਦੀ ਕਾਫੀ ਵੱਡੇ ਹੋਏ ਸੀਗੇ ਤੇ ਹੀਰਾ ਦੇ ਵੀ ਹੀਰਾ ਦੀ ਅੱਗੋ ਅੱਗੋ ਕਟਿੰਗ ਕਰਵਾਈ ਤੇ ਮੁਹੰਮਦ ਇਸਾ ਦੀ ਵੀ ਸਾਰੀ ਕਰਵਾਈ ਹੈਗੀ ਤੇ ਡਿਜ਼ਾਈਨ ਵੀ ਬਣਵਾਇਆ ਹੈਗਾ ਨੇ ਬਾਬਾ ਨੇ ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਦੋਨੋਂ ਬੱਚਿਆਂ ਦੀ ਕਟਿੰਗ ਕਰਵਾ ਲੈਣ ਸਵੇਰ ਕਰਵਾ ਲਿਆਏ ਸੀਗੇ ਤੇ ਫਿਰ ਮੈਂ ਇਹਨਾਂ ਨੂੰ ਅੱਛੀ ਤਰ੍ਹਾਂ ਨਵਾਇਆ ਵਾਲ ਸਾਰੇ ਲੱਗੇ ਹੋਏ ਸੀਗੇ ਨਵਾ ਕੇ ਤੇ ਫਿਰ ਉਹਨਾਂ ਨੂੰ ਸੁਲਾ ਦਿੱਤਾ ਤੇ ਹੀਰਾ ਨਹੀਂ ਸੁਣਦੀ ਪਈ ਤੇ ਇਸ ਵਜ੍ਹਾ ਤੋਂ ਮੇਰੇ ਕੋਲ ਆ ਕੇ ਤੰਮੀ ਗੁੰਨ ਲੈਂਦੀ ਆਟਾ ਫਿਰ ਉਹਨੂੰ ਫੜਾਉਂਦੇ ਤੇ ਫਿਰ ਬਾਕੀ ਦਾ ਕੰਮ ਜਿਹੜਾ ਹੈਗਾ ਨਾਲ ਦੇ ਨਾਲ ਕੰਮ ਵੀ ਕਰਨੇ ਹੈਗੇ ਲੇਕਿਨ ਜਿਹੜਾ ਮੁਹੰਮਦ ਈਸਾ ਹੈ ਨਾ ਇਹ ਵਿੱਚ ਵਿੱਚ ਹੱਥ ਮਾਰੀ ਰੱਖਦਾ ਮੈਂ ਕਹਿੰਦੀ ਹੱਥ ਨਾ ਸੜ ਜਾਏ ਇਸ ਵਜ੍ਹਾ ਤੋਂ ਮੈਂ ਕੋਈ ਕੰਮ ਨਹੀਂ ਕਰਦੀ ਤੇ ਮੈਂ ਗੋਸ਼ਤ ਵਿੱਚ ਪਾ ਦਿੱਤਾ ਸੀਗਾ ਤੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਇਹਨੂੰ ਤੇ ਅੱਛੀ ਤਰ੍ਹਾਂ ਪੁਣੀ ਵੀ ਆ ਜਾਏ ਤੇ ਗੋਸ਼ਤ ਹੀ ਪੱਕ ਜਾਏਗਾ ਆਲੂ ਤਾਂ ਇੱਕ ਮਿੰਟ ਵਿੱਚ ਪੱਕ ਜਾਂਦੇ ਥੋੜ੍ਹੀ ਦੇਰ ਲੱਗਦੀ ਹੈਗੀ ਸਲਾਈ ਤੇ ਕੋਈ ਨਹੀਂ ਗਿਆ ਸੀਗੇ ਨਾ ਇਹ ਚੜੀ ਸੀ ਨਾ ਮੈਂ ਕਿਉਂਕਿ ਮੇਰੇ ਨਾਲ ਹੀ ਜਾਂਦੀ ਸੀਗੀ ਤੇ ਕੱਲ ਸੁਬਹ ਸੁਬਹ ਫਿਰ ਮੇਰੀ ਮੰਮਾ ਦਾ ਫੋਨ ਆ ਗਿਆ ਸੀਗਾ ਕਾਫੀ ਸਾਰਾ ਮਸਲਾ ਬਣ ਗਿਆ ਸੀਗਾ ਮੇਰੇ ਮਾਮੂ ਦਾ ਤੇ ਫਿਰ ਐਮਰਜੈਂਸੀ ਸਾਨੂੰ ਉਧਰ ਜਾਣਾ ਪਿਆ ਸੀਗਾ ਤੇ ਕਿਉਂਕਿ ਸਾਨੂੰ ਪਹਿਲੇ ਨਹੀਂ ਪਤਾ ਸੀਗਾ ਸੁਬਹ ਸੁਬਹ ਆਈ ਉੱਠੇ ਸੀਗੇ ਤੇ ਉਹਨਾਂ ਦੀ ਫੋਨ ਆ ਗਿਆ ਸੀਗਾ ਤੇ ਫਿਰ ਉਧਰ ਜਾਣਾ ਪਿਆ ਤੇ ਫਿਰ ਇਸ ਵਜ੍ਹਾ ਤੋਂ ਕੱਲ੍ਹ ਅਸੀਂ ਗਿਆ ਕੋਈ ਨਹੀਂ ਲੇਕਿਨ ਕੱਲ ਪਰਸੋਂ ਮੈਂ ਸਿਰਫ ਮੁਹੰਮਦ ਈਸਾ ਦੀ ਸ਼ਲਵਾਰ ਸੀਤੀ ਸੀਗੀ ਤੇ ਕੈਂਚੀ ਵੀ ਕੁਛ ਖਰਾਬ ਸੀਗੀ ਇਸ ਵਜ੍ਹਾ ਤੋਂ ਫਿਰ ਸੀਤੀ ਨਹੀਂ ਕਟਾਈ ਨਹੀਂ ਹੋਈ ਗਈ ਤੇ ਫਿਰ ਇੱਕ ਹੀ ਸਿਰਫ ਸ਼ਲਵਾਰ ਸੀਤੀ ਸੀ ਤੇ ਅੱਜ ਅਸੀਂ ਜਾਣਾ ਹੈਗਾ ਇਸ ਵਜ੍ਹਾ ਤੋਂ ਮੈਂ ਟਾਈਮ ਨਾਲ ਹੀ ਸਾਲਨ ਸੁਲਨ ਬਣਾ ਰਹੀ ਹਾਂ ਤਾਂ ਕਿ ਅਸੀਂ ਜਲਦੀ ਜਲਦੀ ਚਲੇ ਜਾਈਏ ਕਿਉਂਕਿ ਬਾਜੀ ਉਹਨਾਂ ਨੇ ਕਹਿਣਾ ਕਿ ਕੱਲ੍ਹ ਤੁਸੀਂ ਕਿਉਂ ਨਹੀਂ ਅਸੀਂ ਉਹਨਾਂ ਨੂੰ ਦੱਸਿਆ ਵੀ ਨਹੀਂ ਸੀਗਾ ਤਾਂ ਅਸੀਂ ਚਲੇ ਗਏ ਤੇ ਇਸ ਵਜ੍ਹਾ ਤੋਂ ਮੈਂ ਕਿਹਾ ਅੱਜ ਨਾ ਟਾਈਮ ਨਾਲ ਚਲੇ ਜਾਵਾਂਗੇ ਤਾਂ ਕਿ ਉਹ ਗੁੱਸੇ ਨਾ ਹੋਣ ਕਿਉਂਕਿ ਫਿਰ ਅਸੀਂ ਲੇਟ ਜਾਈਏ ਤਾਂ ਫਿਰ ਉਹ ਕਹਿੰਦੇ ਨੇ ਕਿ ਤੁਸੀਂ ਜ਼ਿਆਦਾ ਲੇਟ ਆਏ ਕਿਉਂਕਿ ਉਹਨਾਂ ਨੇ ਕੰਮ ਕਰਨਾ ਹੁੰਦਾ ਫਿਰ ਸ਼ਾਮ ਹੋ ਜਾਂਦੀ ਨਾਲੇ ਅਸੀਂ ਕਰਦਾ ਕਿ ਕੰਮ ਕਰਨਾ ਹੁੰਦਾ ਨਾਲੇ ਬੱਚੇ ਫਿਰ ਛੋਟੇ ਛੋਟੇ ਅੰਮੀ ਕੋਲ ਆਉਂਦੇ ਨੇ ਲੇਕਿਨ ਅੰਮੀ ਕੋਲ ਆਉਂਦੇ ਤਾਂ ਨਹੀਂ ਲੇਕਿਨ ਫਿਰ ਵੀ ਚੱਲਦੀ ਆ ਗਈ ਨਹੀਂ ਮੈਂ ਕਿਹਾ ਰੋਈ ਨਾ ਪੈ ਕਿਉਂਕਿ ਮੈਂ ਹੀਰਾ ਜਿਹੜੀ ਖੇਲਦੀ ਰਹਿੰਦੀ ਅੱਗੇ ਉਹਦੇ ਟਿਊਸ਼ਨ ਜਾਂਦੀ ਸੀਗੀ ਤੇ ਹੁਣ ਮੈਨੂੰ ਵੇਖ ਕੇ ਨਹੀਂ ਜਾਂਦੀ ਉਹ ਤੇ ਫਿਰ ਮੇਰੇ ਕੋਲ ਬੈਠੀ ਰਹਿੰਦੀ ਟਿਊਸ਼ਨ ਪੜ੍ਹਦੀ ਨਾ ਭਾਈ ਨੂੰ ਆਈ ਹੋ ਜਾਏਗੀ ਤੇ ਹੀਰਾ ਖਿਲਾ ਰਹੀ ਹੈਗੀ ਤੇ ਮੈਂ ਕਿਹਾ ਮੈਂ ਜਾਵਾਂਗੀ ਤੇ ਹੀਰਾ ਮੇਰੇ ਨਾਲ ਪੜ੍ਹਨਾ ਕੋਈ ਨਹੀਂ ਹੈਗਾ ਅੱਜ ਨੂੰ ਕਿਧਰੇ ਹੋਰ ਪਾਵਾਂਗੇ ਟਿਊਸ਼ਨ ਅੱਗੇ ਤੈਵਾ ਦੇ ਨਾਲ ਹੀ ਜਾਂਦੀ ਸੀਗੀ ਦੋਨੋਂ ਜਣੇ ਰਲ ਕੇ ਜਾਂਦੀਆਂ ਸੀਗੀਆਂ ਹਾਂਜੀ ਜੀ ਸਾਲਨ ਬਣ ਗਿਆ ਹੈਗਾ ਤੇ ਅੰਮੀ ਹੋਰੀ ਲਾ ਰਹੇ ਨੇ ਰੋਟੀਆਂ ਇੱਧਰ ਕੁਛ ਰੋਟੀਆਂ ਲੱਗ ਗਈਆਂ ਨੇ ਬਾਕੀ ਲਾਉਂਦੇ ਪਏ ਨੇ ਤੇ ਬਸ ਆਟਾ ਵੀ ਖਤਮ ਹੋਇਆ ਇਹ ਅੰਮੀ ਆਖਰੀ ਰੋਟੀ ਰਹਿ ਗਈ ਹੈ ਇਹ ਇੱਕ ਆਖਰੀ ਰਹਿ ਗਈ ਹੈ ਬਾਕੀ ਇਹ ਵੀ ਲੱਗ ਗਈਆਂ ਨੇ ਕੁਛ ਵਿੱਚ ਖੜੀਆਂ ਹੋਈਆਂ ਨੇ ਤੇ ਸਾਲਨ ਵੀ ਬਣ ਗਿਆ ਹੈਗਾ ਤੇ ਹੁਣ ਜਿਹੜਾ ਅੱਬੂ ਹੋਰਾਂ ਨੂੰ ਦੇ ਦਿੰਦੇ ਆ ਰੋਟੀ ਕਿਉਂਕਿ ਛੋਟੀ ਸਿਸਟਰ ਵੀ ਆ ਗਈ ਹੈ ਤੈਬਾ ਵੀ ਮੈਂ ਵੀ ਬਾਕੀ ਭਾਈ ਹੈਗੇ ਨੇ ਭਾਈਆਂ ਨੂੰ ਵੀ ਦੇ ਦਿੱਤੀ ਹੈਗੀ ਹੈ ਤੇ ਬਾਕੀ ਅਸੀਂ ਵੀ ਖਾ ਲੈਂਦੇ ਹੈਗੇ ਹਾਂ ਤੇ ਹੁਣ ਥੋੜੀਆਂ ਰੋਟੀਆਂ ਰਹਿ ਗਈਆਂ ਨੇ ਬਸ ਇਹ ਲਾ ਕੇ ਫਿਰ ਚੱਲਨੇ ਕਮਰੇ 'ਚ ਤੇ ਉੱਥੇ ਜਾ ਕੇ ਫਿਰ ਖਾਵਾਂਗੇ ਤੇ ਹੀਰਾ ਜਿਹੜੀ ਹੈਗੀ ਹੈ ਹੀਰਾ ਖੇਰ ਹੀਰਾ ਹੀਰਾ ਹੁਣ ਸੋਹਣਾ ਹੀ ਮਾਨੀ ਮਾਨੀ ਦੇਨੀ ਆ ਚੱਲ ਹਾਂਜੀ ਅਲਹਮਦੁਲਿਲਾ ਰੋਟੀ ਖਾ ਲਈ ਹੈਗੀ ਤੋਂ ਜੇ ਇਹਨਾਂ ਬੇਗਮ ਸਿਸਟਰ ਚੱਲੇ ਹੈਗੇ ਮਸ਼ੀਨ ਦਾ ਜੇ ਇਹਨਾਂ ਵਾਲ ਸਿੱਖਣ ਇਨਸ਼ਾਅੱਲਾ ਦੁਕਾਨ 'ਤੇ ਬੈਠੇ ਹੁਣ ਦੁਕਾਨ ਦਾ ਜਿਹੜਾ ਸਮਾਨ ਵਗੈਰਾ ਖਤਮ ਹੀ ਹੋਇਆ ਪਿਆ ਹੁਣ ਪੈਸੇ ਬੰਦੇ ਹੈਗੇ ਕਿਉਂਕਿ ਨਾ ਚੀਨੀ ਵਗੈਰਾ ਤਾਂ ਲੈ ਕੇ ਆ ਗਿਆ ਲੈ ਕੇ ਆਉਂਦੇ ਹੈਗੇ ਫਕਤ ਬਿਸਕਟ ਬਾਕੀ ਸਮਾਨ ਤਾਂ ਅਲਹਮਦੁਲਿਲਾ ਹੈਗਾ ਅੱਜ ਇਹਨਾਂ ਸਿਗਟਾਂ ਆਉਂਦੀਆਂ ਨੇ ਵੀ ਜੇ ਇਹਨਾਂ ਕੋਈ ਹਿਸਾਬ ਕਿਤਾਬ ਕਰਨਾ ਮਤਲਬ ਜਿਹੜੀਆਂ ਵੇਚ ਗਈਆਂ ਨੇ ਚਾਰ ਛੇ ਅੱਠ ਅੱਠ ਪਈਆਂ ਨੇ ਚਾਰ ਵੇਚ ਗਈਆਂ ਨੇ ਮਤਲਬ 4400 ਰੁਪਏ ਦੀ ਵੇਚ ਗਈਆਂ ਲੇਕਿਨ 4000 ਉਹਨੂੰ ਦੇਣਾ ਹੈਗਾ ਅੱਜ ਇਹਦੇ ਕੰਮ ਇੱਕ ਡੇਢ ਦਾ ਹੈਗਾ ਹੁਣ ਮੇਰਾ ਦੇਣਾ ਮੈਂ ਡੇਢ ਪਲਾ ਕੇ ਸਾਡੇ ਦਿਮਾਗ ਕਰ ਦੇਣੀ ਹਾਂਜੀ ਟਾਈਮ ਹੋ ਗਿਆ ਜੀ ਸ਼ਾਮ ਹੋ ਚੱਲੀ ਹੈਗੀ ਨਮਾਜ਼ ਮਗਰਬ ਦਾ ਟਾਈਮ ਹੋਣ ਵਾਲਾ ਹੈਗਾ ਦੁਕਾਨ 'ਤੇ ਬੈਠਾ ਰਿਹਾ ਦੁਕਾਨ ਦਾ ਸਮਾਨ ਵਗੈਰਾ ਵੀ ਲੈ ਕੇ ਆ ਰਿਹਾ ਸਮਾਨ ਕਿਲਾ ਨਾ ਇੱਕ ਡੱਬਾ ਜੇ ਇੰਨਾ ਲੈ ਕੇ ਆਇਆ ਬਿਸਕਟਾਂ ਦਾ ਹੁਣ ਜੇ ਨਾ ਮੈਂ ਚੱਲ ਜੇ ਨਾ ਵਲਾਗ ਵਗੈਰਾ ਬਣਾ ਦਿੱਤਾ ਜਾਵੇ ਕਿਉਂਕਿ ਨਾ
ਮੋਬਾਈਲ ਜੇ ਇੰਨਾ ਮੈਂ ਮਤਲਬ ਕਿ ਵਲੌਗ ਲਈ ਇਸਤੇਮਾਲ ਕਰੋ ਕਿ ਦੁਕਾਨ 'ਤੇ ਬਹਿ ਕੇ ਗੱਲਾਂ ਹੀ ਕੀਤੀ ਰੱਖਾਂ ਫਿਰ ਉਹ ਵੀ ਜੇ ਇੰਨਾ ਮੁਨਾਸਿਬ ਨਹੀਂ ਆ ਗਿਆ ਹੁਣ ਜੇ ਇੰਨਾ ਦੁਕਾਨ ਜੇ ਇੰਨਾ ਕੀਤੀ ਹੈਗੀ ਬੰਦ ਕਿਉਂਕਿ ਕਸਟਮਰ ਅਲਹਮਦੁਲਿਲਾ ਤੋਂ ਘਰ ਨੂੰ ਵੀ ਆ ਜਾਂਦੇ ਦਰਵਾਜ਼ੇ ਨੂੰ ਵੀ ਮਹੱਲੇਦਾਰ ਅਤੇ ਹੈਗਾ ਅਤੇ ਹੁਣ ਸ਼ਾਮ ਦੀ ਰੂਟੀਨ ਵੀ ਇਨਸ਼ਾਅੱਲਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਰੋਟੀ ਪਾਣੀ ਜੇ ਇੰਨਾ ਕਰਨਾ ਹੈਗਾ ਇਨਸ਼ਾਅੱਲਾ ਤੁਹਾਡੇ ਨਾਲ ਸ਼ੇਅਰ ਕਰਨੇ ਆ ਹਾਂਜੀ ਇੱਥੇ ਦੁਕਾਨ 'ਤੇ ਬੈਠਾ ਕਿਉਂਕਿ ਨਾ ਮਾਸ਼ਾਅੱਲਾ ਕਸਟਮਰ ਜੇ ਇੰਨੇ ਆ ਰਹੇ ਹਨ ਮਾਸ਼ਾਅੱਲਾ ਸ਼ਾਮ ਟਾਈਮ ਅਤੇ ਜੇ ਨਾ ਮੈਂ ਇੱਕ ਵਲੌਗ ਵਗੈਰਾ ਬਣਾਉਣ ਲੇਕਿਨ ਵਲੌਗ ਵਗੈਰਾ ਫਿਰ ਪੈ ਕੇ ਚਲੋ ਸਾਈਡ 'ਤੇ ਕਰੀਏ ਪਹਿਲੇ ਜੇ ਰੋਜ਼ ਰੋਟੀ 'ਤੇ ਕਰ ਲਿੱਤਾ ਜਾਵੇ ਭਾਈ ਹੋਰਾਂ ਨੂੰ ਕਿਹਾ ਹੈਗਾ ਕਿਉਂਕਿ ਨਾ ਨਹੀਂ ਸੀ ਸਿਗਟਾਂ ਪੈਸੇ ਵਗੈਰਾ ਤਾਂ ਉਹਨਾਂ ਨੇ ਮਤਲਬ ਕਿ ਕਹਿਣਗੇ ਜ਼ਰਾ ਜਲਦੀ ਚਾਹੀਦੇ ਹਨ ਇਹਨਾਂ 'ਚ ਅੱਧੀਆਂ ਦੇਣ ਲੱਗਾ ਅਤੇ ਅੱਧੀਆਂ ਜੇ ਇੰਨਾ ਰੱਖਣ ਲੱਗਾ ਮੈਂ ਕਹਿੰਦੀਆਂ ਨਹੀਂ ਫੀਲ ਹੋ ਰਹੀਆਂ ਕਿਉਂਕਿ ਉਹਨਾਂ ਨੇ ਕਿਹਾ ਹੁਣ ਜੇ ਇਹਨਾਂ ਨੂੰ ਨਵੀਂ ਚੱਲੀ ਹੈਗੀ ਵੱਡੇ ਸਾਈਜ਼ 'ਚ ਉਹਦੇ ਚਾਰ ਪੈਸੇ ਮੈਨੂੰ ਪ੍ਰੋਫਿਟ ਆਵਾਮ ਹੀ ਉਹ ਮੰਗਦੀ ਆ ਇਸ ਕਰਕੇ ਸ਼ਾਇਦ ਕਿਉਂਕਿ ਨਾ ਦੇਣੇ ਪੈ ਗਏ ਅੱਜ ਦੇਵਾਂ ਕੱਲ੍ਹ ਦੇਵਾਂ ਪੈਸੇ ਲਿਖਣੇ ਹੈਗਾ ਇਹ ਵੀ ਵਾਪਸ ਕਰ ਦੇਣੀ ਹੈ ਅਤੇ ਦੁਕਾਨ 'ਤੇ ਬੈਠਾ ਇਨਸ਼ਾਅੱਲਾ ਅਤੇ ਰੋਟੀ ਪਾਣੀ ਵੀ ਦੇਣਾ ਮੇਰੇ ਘਰ 'ਚ ਜੇ ਬਣਾਉਣਾ ਸਟਾਰਟ ਕੀਤਾ ਇਹਨੇ ਤਾਂ ਉਹਦੇ ਨਾਲ ਵੇਖੋ ਸਾਡਾ ਬੋਰ ਵਾਲਾ ਕਾਰੋਬਾਰ ਮਾਸ਼ਾ ਜ਼ਬਰਦਸਤ ਹੈਗਾ ਵੇਖਣ ਨੂੰ ਇਹ ਲੱਗਦਾ ਜਿਵੇਂ ਕਬਾੜ ਹੈਗਾ ਲੇਕਿਨ ਇਹ ਬਹੁਤ ਕੀਮਤੀ ਹੈਗਾ ਹਾਂਜੀ ਕੀ ਕਰਦੀ ਪੀਰਾ ਹੀਰਾ ਬਾਲਟੀ 'ਚ ਮਿੱਟੀ ਭਰ ਕੇ ਅਤੇ ਇੱਥੇ ਸੁੱਟ ਦੇਵਾਂਗੀ ਹੀਰਾ